हेलो जी, सत श्री अकाल जी सारिआं नूं। पिंड पंजाब दे चैनल तुहाडा स्वागत है। हुण जिहड़ा टाइम है जी 11 बजण वाले नी, पौणे 11 दा टाइम हैगा ते कम्म धंदा सारा निबड़ गया ते मैं वेट कर रही हां स्कूल चों वी। अज मैं छुट्टी लई हैगी ते मास्टर जी स्कूल गए हुए नी, उह अद्धी छुट्टी आउणगे। अज अपने घर ना किसे खास मेहमानां ने आउणा, मैं उहनां दी वेट कर रही हैगी ते बहुत सारे व्यूवर्स जाणदे होणगे वी उह कौण ने ते बहुत सारे नहीं जाणदे होणगे जी। जो आ गए तुहानू पता लग जूगा जी कौन नहीं। फिलहाल आपां वेट कर देंगे, मैं तुहानू नहीं दसदी, उन्हां दे आया तो पता लगूगा, जिहड़े नहीं जाणदे होणगे आपां दस दांगे। ते बस तैयारी हो गई है जी, मास्टर जी उन्हां वास्ते कुछ खाण पीण नूं लै के आउणगे, नाले अद्धी छुट्टी आउणगे स्कूल चों ते बाकी कम्म मैं सारे नबेड़ ले ने। चलो जी आपां थोड़ी देर च मिलदे हां तुहानू। नहीं अपना ब्लॉग है जिहड़ा काफ़ी ज़्यादा लंबा हो जूगा ते मैं इक अद्धी सैटिंग आ जिहड़ी होर कर लां, थोड़ा मोटा जिहड़ा कम्म रहिंदा हैगा, फिर आपां उहनां नाल मिलाउंदे हां तुहानू। हाय बाय साय सारे नु लो जी मेहमान अपने आ चुके ने। काफ़ी ज़्यादा व्यूअर्स इन्हों जानते हो, जे नहीं जानते जी मैं दस दिनी हाँ, इन्हों का यूट्यूब के उपर चैनल है देसी मस्ती पिंडा वाले। इन्हों शॉर्ट मूवीज़ बनाते हैं, बहुत ज़्यादा फनी वीडियोस होंगे ने इन्हों, बहुत हासा आता देख के। इंसान किन्ना भी इन्हें टेंशन के वीडियो वेख के हासा छुट पैंदा जी, बहुत वधिया काम कर रहे हैं क्योंकि जी किसी हसाना ना पुन वाला काम हैगा। अजकल अपनी भज दौड़ की जी लाइफ हैगी, हरेक की लाइफ के स्ट्रैस बहुत ज़्यादा है, पर इन्हां दियां वीडियो वेख के सारा स्ट्रैस है जिहड़ा दूर हो जांदा है। बहुत वधिया ने बाई हुरे, बहुत नाइस ने बबली ते तरनाट। तरनाट का जिहड़ा असली नाम है गुरप्रीत है, पर असीं तैनूं तरनाट बाई हो ही कहिंदे हांगे, बबली बाई तरनाट बाई। तो बहुत वधिया लगता जी मिल के, साडे फैमिली रिलेशन इन्हां नाल पिछले 2 साल तो जून 2019 तो मेरी जान पहचान हुई है। काफ़ी बार असीं मिले हांगे, एक दूजे दे घर भी असीं जाके आए हां, दुख सुख दे विच असीं इकट्ठे हुंदे हांगे। बहुत वधिया लगता इन्हां नूं मिलके। डैडी भी लाग 6:55 जसू में ला के देख लो, खास क्या 6 लग जाओ हफ्ते देखी
मैं अपने मेहमानों को कोल्ड ड्रिंक दे आई हाँ जी। तो बस उन्होंने पी के अपने कैमरे की सैटिंग कर रहे ने वो तो वीडियो शूट करनगे। तो मैं कपड़े लाने आई सी बाहर सुक गए ने। तो फिर अपने सारी वीडियो शूट करा आप नैक्सट वीडियो विखावे भी जी वीडियो शूट है जी शॉर्ट फिल्मा बनदिया ने किस तरह बनदिया ने किस तरह यदि सैटिंग की जाती है कैमरे की या किस तरह सीन ले जाते हैं आप सारी गलबात दिखावे। नैक्सट वीडियो का तुम इंतजार करो वो आप दिखावे। तो यह वीडियो शूट करना आए हैं अपने घर। तो वीडियो इन्हों का जोड़ा चैनल है मेन देसी मस्ती पिंडे वो उपर ही आऊगी। तो आप नैक्सट ब्लॉग में थोड़ा आप दिखावे जी बिहाइंड का सीन भी किस तरह की शूटिंग की जाती है। जे लोड हो भाई लै लो चंगा है। लो जी चाह पीने तो बाद शूटिंग शुरू हो गई है। आप सारे सीन ने ना जिन्हें भी इन्होंने करे ने आप सारे शूट करे ने वो आप नैक्सट वीडियो दिखावे भी किस तरह के सीन ने। ये धरनाट बाई बहुत ज़्यादा शरारत करते हैं बच्चों वर्गे ने बिल्कुल बिल्कुल ना सानू अपनी फैमिली वर्गे लगे बिल्कुल भी ओपरा नहीं लगे। तो मैं गल कर रही थी जी आप नैक्सट वीडियो दिखावे सारे सीन जे थानू इंट्रस्ट है भी देखने भी किस तरह वीडियो शूट की जाती है तो तुम अगली वीडियो जरूर वेखियो। मिठा घट है थोड़ा जा ना दे देंगे देख रहे थे नहीं देखी रात में लो जी सवेर दी ना शूटिंग चल।
ਜਿੱਥੇ ਆਪਾਂ ਕਹਿ ਦਿੰਦੇ ਹਾਂ ਨਾ ਕਾਫੀ ਜ਼ਿਆਦਾ ਲੋਕਾਂ ਦੀ ਸੋਚ ਹੁੰਦੀ ਹੈ ਆਰਟ ਫਿਲਮਾਂ ਹੁੰਦੀਆਂ ਨੇ ਬਿਨਾਂ ਤਾਂ ਕੋਈ ਮਿਹਨਤ ਨਹੀਂ ਆਉਂਦੀ ਅੱਜ ਅਸੀਂ ਸਵੇਰ ਦੇ ਵੇਖ ਰਹੇ ਹਾਂ ਬਹੁਤ ਜ਼ਿਆਦਾ ਮਿਹਨਤ ਦਾ ਕੰਮ ਹੈ ਜਿਹੜਾ ਇੱਕ ਇੱਕ ਸੀਨ ਹੈ ਨਾ ਬਹੁਤ ਵਾਰ ਸ਼ੂਟ ਕਰਨਾ ਪੈਂਦਾ ਅੱਜ ਮੈਂ ਵੀ ਸੋਚ ਰਹੀ ਸੀ ਵੀ ਸ਼ਾਇਦ ਬਲੌਗਿੰਗ ਸੌਖੀ ਹੈ ਕਿ ਇਹ ਕੰਮ ਬਹੁਤ ਔਖਾ ਹੈਗਾ ਪਹਿਲਾਂ ਮੈਨੂੰ ਲੱਗਦਾ ਹੁੰਦਾ ਸੀ ਵੀ ਬਲੌਗਿੰਗ ਔਖੀ ਹੈ ਪਰ ਅੱਜ ਇੰਨਾ ਵੇਖ ਕੇ ਮੈਨੂੰ ਲੱਗਦਾ ਜੀ ਬਲੌਗਿੰਗ ਬਹੁਤ ਜ਼ਿਆਦਾ ਸੌਖੀ ਹੈ ਇਹਨਾਂ ਦਾ ਕੰਮ ਹੈ ਜਿਹੜਾ ਬਹੁਤ ਜ਼ਿਆਦਾ ਔਖਾ ਹੈਗਾ ਅਤੇ ਨਾ ਤੁਸੀਂ ਬਾਕੀ ਕਾਫੀ ਵਿਊਰਸ ਤਾਂ ਇਹਨਾਂ ਨੂੰ ਜਾਣਦੇ ਹੋਣਗੇ ਜਿਹੜੇ ਨਵੇਂ ਨੇ ਨਹੀਂ ਜਾਣਦੇ ਜੀ ਮੈਂ ਦੱਸ ਦਿੰਦੀ ਹਾਂ ਕਿ ਇਹ ਹੈਗਾ ਜੀ ਇਹਨਾਂ ਦਾ ਚੈਨਲ ਦੇਸੀ ਮਸਤੀ ਪਿੰਡਾਂ ਵਾਲੇ ਇਸੇ ਤੇ ਆਉਂਦਾ ਭਾਈ ਵੀਡੀਓ ਹਾਂਜੀ ਹਾਂਜੀ ਹਾਂ ਇਸੇ ਚੈਨਲ ਤੇ ਵੀਡੀਓ ਇੱਕ ਇਹਨਾਂ ਦਾ ਚੈਨਲ ਹੈਗਾ ਜੀ ਹਰਿਆਊ ਵਾਲੇ ਦੋ ਇਹਨਾਂ ਦੇ ਚੈਨਲ ਨੇ ਵੀਕ ਦੇ ਵਿੱਚ ਦੋ ਇਹਨਾਂ ਨੇ ਵੀਡੀਓਸ ਆਉਂਦੀਆਂ ਨੇ ਅੱਜ ਵਾਲੀ ਵੀਡੀਓਸ ਆਪਣੇ ਘਰ ਸ਼ੂਟ ਕਰੀ ਹੈ ਤੇ ਬਸ ਇੱਕ ਅੱਧੇ ਦਿਨ ਤੱਕ ਤੁਹਾਨੂੰ ਇਹ ਵੀਡੀਓ ਵੀ ਮਿਲ ਜਾਣੀ ਹੈਗੀ ਤੇ ਹੁਣ ਸਾਰੇ ਮਿਲ ਕੇ ਚਾਹ ਪਾਣੀ ਪੀ ਰਹੇ ਨੇ ਅੱਜ ਸਾਡੇ ਘਰ ਵੀ ਰੌਣਕਾਂ ਲੱਗੀਆਂ ਹੋਈਆਂ ਨੇ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਅਸੀਂ ਸਵੇਰ ਦੇ ਅੱਜ ਇਹਨਾਂ ਨਾਲ ਹੀ ਗੱਲਾਂ ਬਾਤਾਂ ਕਰ ਰਹੇ ਹਾਂ ਹੱਸ ਰਹੇ ਹਾਂ ਬਹੁਤ ਵਧੀਆ ਦਿਲ ਲੱਗਿਆ ਨਹੀਂ ਅਸੀਂ ਵੀ ਚੁੱਪ ਕਰਕੇ ਨਾ ਅੰਦਰ ਬੈਠੇ ਰਹਿੰਦੇ ਹਾਂਗੇ ਅੱਜ ਸਾਰੇ ਬੱਚੇ ਵੀ ਭੱਜੇ ਫਿਰਦੇ ਨੇ ਨਾਲ ਆਂਡੀਆਂ ਗਵਾਂਢੀਆਂ ਦੇ ਬੱਚੇ ਆ ਕੇ ਬਹੁਤ ਖੁਸ਼ੀ ਹੋਈ ਆ ਸਾਨੂੰ ਵਧੀਆ ਲੱਗਿਆ ਇੱਧਰ ਨਾ ਦਵਾਈ ਆ ਸਾਰੇ ਤੁਸੀਂ ਜਾਣਦੇ ਹੋਵੋਗੇ ਬਾਕੀ ਇਹਨਾਂ ਦੀ ਟੀਮ ਦੇ ਮੈਂਬਰ ਨੇ ਇੱਧਰ ਬੈਠਾ ਬਬਲੀ ਬਾਈ ਕਾਫੀ ਵਿਊਰਸ ਜਾਣਦੇ ਨੇ ਜੀ ਕਾਫੀ ਨਵੇਂ ਹੋਣਗੇ ਤਾਂ ਮੈਂ ਤੁਹਾਨੂੰ ਰਿਕੁਐਸਟ ਜ਼ਰੂਰ ਕਰੂੰਗੀ ਜੇ ਤੁਸੀਂ ਇਹਨਾਂ ਦੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ ਤਾਂ ਇਹਨਾਂ ਦੇ ਦੋ ਚੈਨਲ ਨੇ ਦੇਸੀ ਮਸਤੀ ਪਿੰਡਾਂ ਵਾਲੇ ਇੱਕ ਇਹ ਚੈਨਲ ਹੋ ਗਿਆ ਅਤੇ ਇੱਕ ਹਰਿਆਊ ਵਾਲੇ ਦੋਨੋਂ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਬਹੁਤ ਜ਼ਿਆਦਾ ਫਨੀ ਵੀਡੀਓ ਹੁੰਦੀਆਂ ਨੇ ਫਨੀ ਹੋਣ ਦੇ ਨਾਲ ਨਾਲ ਵੀਡੀਓ ਦੇ ਵਿੱਚ ਨਾ ਇੱਕ ਮੈਸੇਜ ਵੀ ਹੁੰਦਾ ਹੈਗਾ ਬਹੁਤ ਵਧੀਆ ਲੱਗਦਾ ਅਤੇ ਆਪਣੀ ਜਿਹੜੀ ਡੇਲੀ ਲਾਈਫ ਹੈ ਇਹਦੇ ਵਿੱਚ ਆਪਣੇ ਜਿਹੜੀਆਂ ਕੋਈ ਘਟਨਾਵਾਂ ਵਾਪਰਦੀਆਂ ਨੇ ਬਸ ਕੋਈ ਇਹਦੇ ਵਿੱਚ ਜ਼ਿਆਦਾ ਕਾਲਪਨਿਕ ਨਹੀਂ ਹੁੰਦਾ ਉਸ ਆਧਾਰਿਤ ਵੀਡੀਓ ਹੁੰਦੀਆਂ ਨੇ ਅਤੇ ਪਰਿਵਾਰਿਕ ਵੀਡੀਓ ਹੁੰਦੀਆਂ ਨੇ ਇਸ ਤਰ੍ਹਾਂ ਨਹੀਂ ਹੈਗਾ ਵੀ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਦੇਖ ਸਕਦੇ ਬਹੁਤ ਵਧੀਆ ਲੱਗਦੇ ਨੇ ਅਸੀਂ ਸਾਰੇ ਖੁਦ ਦੇਖਦੇ ਹਾਂਗੇ ਜਦੋਂ ਵੀ ਕਾਈ ਦੀ ਵੀਡੀਓ ਹੁੰਦੀ ਹੈ ਨਾ ਸਾਰੇ ਅਸੀਂ ਬੈਠ ਕੇ ਦੇਖਦੇ ਹਾਂ ਪੂਰਾ ਪਰਿਵਾਰ ਬਹੁਤ ਜ਼ਿਆਦਾ ਵੀਡੀਓ ਵਧੀਆ ਹੁੰਦੀ ਹੈ ਪੂਰਾ ਇੰਜੋਏ ਕਰਦੇ ਹਾਂ ਇਸ ਕਰਕੇ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਜੀ ਅਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅਤੇ ਅੱਜ ਇਹਨੇ ਸੇਵਾ ਬਹੁਤ ਕਰੀ ਘੱਟੋ ਘੱਟ ਪੰਜਵੀਂ ਵਾਰ ਤਾਂ ਅਸੀਂ ਚਾਹ ਪੀ ਰਹੇ ਹਾਂ ਅਤੇ ਕੱਪ ਕੀ ਕੱਪ ਆ ਸੌਣ ਲੱਗੇ ਹੱਲਣੇ ਨਹੀਂ ਜਾ ਰਿਹਾ ਥੱਲੇ ਚੌੜਾ ਇਹ ਅਤੇ ਇੱਕ ਦਿਨ ਇਹਨਾਂ ਨੇ ਮੈਨੂੰ ਫੋਨ ਕਰਿਆ ਮੈਂ ਕਿਹਾ ਮਾਂ ਬਾਈ ਤੁਹਾਡਾ ਦਮ ਜਾ ਕਿਉਂ ਚੜ ਰਿਹਾ ਇਹ ਕਹਿੰਦੇ ਅਸੀਂ ਬਲੌਗ ਬਣਾ ਕੇ ਹਟੇ ਹਾਂ ਬਲੌਗ ਬਣਾਉਣਾ ਕੀ ਔਖਾ ਲੈ ਕਹਿੰਦੀ ਇਹ ਤਾਂ ਬਲੌਗ ਦਾ ਬੜਾ ਔਖਾ ਇਹਦੀ ਦਮ ਚੜ ਜਾਂਦਾ ਸਾਡਾ ਸਾਰੇ ਟੱਬਰ ਦਾ ਮੈਂ ਹਾਂ ਕੋਈ ਨਹੀਂ ਕਦੇ ਦੇਖਾਂਗੇ ਅਤੇ ਅੱਜ ਇਹ ਵਿਚਾਰੇ ਥੱਕ ਗਏ ਸਾਡੀ ਸ਼ੂਟਿੰਗ ਦੇਖਦੇ ਦੇਖਦੇ ਸਰ ਦੁੱਖ ਰਹੇ ਨਾ ਗੋਲੀ ਲਈ ਹੈ ਠੀਕ ਹੈ ਅਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਇਹਨਾਂ ਨੇ ਬੁਲਾਏ ਤੇ ਸੇਵਾ ਪਾਣੀ ਕਰਿਆ ਤੇ ਭੁਜੀਆ ਖਵਾਇਆ ਮੈਨੂੰ ਲੱਗਦਾ 400-500 ਦਾ ਭੁਜੀਆ ਹੋ ਗਿਆ ਤੇ ਆਹ ਬਿਸਕੁਟ ਸਾਰੇ ਖਾ ਕੇ ਪਲੇਟ 'ਚ ਤੇ ਕਿੰਨੇ ਬਿਸਕੁਟ ਸੀ ਢਿੱਡ ਤੋਂ ਪਤਾ ਲੱਗ ਜੂ ਉਹਨੂੰ ਆਹ ਇਕੱਲੇ ਨੇ ਖਾਧੇ ਨੇ ਥਾਲ ਪਿਆ ਦੇ ਕੇ ਮੂਰੇ ਨਾ ਮੈਂ ਇਕੱਲੀ ਨੇ ਨਹੀਂ ਖਾਧੀ ਆ ਸਾਰਿਆਂ ਨੂੰ ਵੰਡ ਕੇ ਖਾਧੇ ਆ ਅੱਛਾ ਤੇ ਕਾਹ ਕੁੜੀਆਂ ਨੇ ਇਹ ਜਮੀ ਨਹੀਂ ਖਾਂਦੀਆਂ ਇਹ ਮਸਾਂ ਕੱਢੀਆਂ ਨੇ ਅੰਦਰੋਂ ਸੌਣ ਲੱਗੇ ਇਹ ਸਭ ਤੋਂ ਜ਼ਿਆਦਾ ਖਾਂਦੇ ਫਰਿੱਜ 'ਚ ਰਹਿਣ ਵਾਲੀਆਂ ਕੁੜੀਆਂ ਨੇ ਇਹ ਕਿਉਂਕਿ ਫਰਿੱਜ ਵਾਲਾ ਸਾਰਾ ਕੁਝ ਖਾਂਦੀਆਂ ਨੇ ਫਿਰ ਇਹ ਤੇ ਹਾਂ ਭਾਈ ਦੋਨੋਂ ਕਿਵੇਂ ਲੱਗਿਆ ਅੱਛਾ ਬਾਕੀ ਮੈਂ ਭੈਣ ਗੁਰਮੀਤ ਕੌਰ ਦਾ ਸੁਣਿਆ ਜ਼ਰੂਰ ਸੀ ਵੀ ਇਹਨਾਂ ਦਾ ਚੈਨਲ ਚੱਲਦਾ ਵਧੀਆ ਕੰਮ ਕਰਦੇ ਨੇ ਘਰੇਲੂ ਗੱਲਾਂ ਦੇ ਵਿੱਚ ਵਲੌਗ ਬਣਾਉਂਦੇ ਰਹਿੰਦੇ ਨੇ ਪਰ ਅੱਜ ਇਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਕਿਉਂਕਿ ਜੀ ਆਪਣੀ ਜਿਹੜੀ ਪੰਜਾਬੀਆਂ ਦੀ ਪਹਿਚਾਣ ਆ ਨਾ ਇਸੇ ਚੀਜ਼ ਤੋਂ ਆਪਣੀ ਪਹਿਚਾਣ ਹੁੰਦੀ ਹੈ ਵੀ ਆਪਣੀ ਜਦੋਂ ਘਰ ਮਹਿਮਾਨ ਆਉਂਦੇ ਨੇ ਆਪਣੀ ਉਹਨਾਂ ਦੇ ਨਾਲ ਬਿਹੇਵੀਅਰ ਕਿਸ ਤਰ੍ਹਾਂ ਦਾ ਹਨਾ ਇਸੇ ਗੱਲ ਤੋਂ ਆਪਣਾ ਪੰਜਾਬੀ ਜਾਣੇ ਜਾਂਦੇ ਨੇ ਲੰਗਰ ਤੋਂ ਪੰਜਾਬੀ ਜਾਣੇ ਜਾਂਦੇ ਨੇ ਇਸੇ ਕਰਕੇ ਪੂਰੀ ਦੁਨੀਆ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਪੰਜਾਬੀਆਂ ਦੀ ਸ਼ਾਨ ਵੱਖਰੀ ਹੈ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਇਸੇ ਤਰ੍ਹਾਂ ਆਪਣਾ ਪੰਜਾਬ ਹੱਸਦਾ ਵੱਸਦਾ ਰਹੇ ਤੁਸੀਂ ਸਾਰੇ ਹੱਸਦੇ ਵੱਸਦੇ ਰਹੋ ਕਿਉਂਕਿ ਜੇ ਤੁਸੀਂ ਹੱਸਦੇ ਵੱਸਦੇ ਰਹੋਗੇ ਹਨਾ ਤਾਂ ਤੁਸੀਂ ਵਧੀਆ ਲਿਖੋਗੇ ਫਿਰ ਵਧੀਆ ਸੁਣੋਗੇ ਨਹੀਂ ਪਰਮਾਤਮਾ ਅੱਗੇ ਵਾਸਤੇ ਇਹੀ ਅਰਦਾਸ ਹੈ ਵੀ ਜਲਦੀ ਆਪਣਾ ਦਿੱਲੀ ਵਾਲਾ ਉੱਧਰੋਂ ਨਿਬੜ ਜੇ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਹੋ ਜੇ ਫਿਰ ਆਪਾਂ ਸਾਰੇ ਖੁਸ਼ੀ ਖੁਸ਼ੀ ਸੈਲੀਬ੍ਰੇਟ ਕਰੀਏ ਤੇ ਬਾਕੀ ਹੁਣ ਜਿਹੜਾ ਟਾਈਮ ਹੈ ਜੀ ਫਸਲਾਂ ਦਾ ਹੈਗਾ ਸਾਰੇ ਕਿਸਾਨ ਵੀਰ ਇੱਧਰ ਉੱਧਰ ਜਾਣਗੇ ਕਿਉਂਕਿ ਹੁਣ ਕਣਕ ਦੀ ਵਾਢੀ ਜ਼ੋਰਾਂ 'ਤੇ ਹੈ ਪੂਰੀ ਅਤੇ ਬਸ ਕਣਕ ਦੀ ਵਾਢੀ ਤੋਂ ਬਾਅਦ ਫਿਰ ਤੂੜੀ ਦਾ ਕੰਮ ਚੱਲ ਪੂਗਾ ਅਤੇ ਪਿੰਡਾਂ ਦੇ ਵਿੱਚ ਬਸ ਇਹੀ ਕੰਮ ਧੰਦੇ ਨੇ ਇਹੀ ਜ਼ਿਮੀਦਾਰਾਂ ਦੇ ਪਰਿਵਾਰਾਂ ਦੇ ਵਿੱਚ ਜ਼ਿਆਦਾ ਕੰਮ ਕੀਤੇ ਜਾਂਦੇ ਨੇ ਚਲੋ ਜੀ ਚਾਹ ਪਾਣੀ ਇੰਜੋਏ ਕਰਦੇ ਨੇ ਤੁਸੀਂ ਵੀ ਬਲੌਗ ਇੰਜੋਏ ਕਰੋ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਸਾਡਾ ਇੱਕ ਸ਼ੂਟ ਰਹਿ ਗਿਆ ਅਤੇ ਹਨਾ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਵੀ ਕਰਦੇ ਹਾਂ ਬਾਏ ਬਾਏ ਅਤੇ ਤੁਹਾਨੂੰ ਵੀ ਕਰਤੀ ਬਾਏ ਬਾਏ ਲਾਲੂ ਟਰਾਲੀ ਭਰ ਕੇ ਸਾਰਿਆਂ ਨੂੰ ਗੈਸ ਉੱਪਰ ਚਾਹ ਤਰੀ ਹੋਈ ਹੈ ਰਨਾਟ ਆਉਂਦਾ ਇਹ ਕੋਈ ਕੋਈ ਲਿਖਦਾ ਹੁੰਦਾ ਇਹ ਬਾਈ ਸਾਰਾ ਦੱਸਿਆ ਵੀ ਉਹ ਪੀਂਦਾ ਫਿਰ ਉਹ ਧਰ ਕੇ ਗਲਾਸ ਬੋਲਦਾ ਪ੍ਰੋਪਰ ਕਰੀ ਹੋਈ ਹੈ ਸਾਰੀ ਪਤਾ ਲੱਗਿਆ ਮਾਂ ਆਉਂਦੇ ਰਹੇ ਉਹ
ਜਿਹੜਾ ਬੰਦਾ ਮਤਲਬ ਦੋ ਦੋ ਚਾਰ ਚਾਰ ਸਾਲ ਨਾਲ ਰਹਿੰਦਾ ਉਹਦੇ ਨਾਲ ਵੀ ਨਹੀਂ ਇੰਨਾ ਬਣਦਾ, ਕੁਦਰਤੀ ਹੁੰਦਾ ਜੀ। ਜਿੱਥੇ ਅਸੀਂ ਸਾਡੇ ਨਾਲ ਵਰਤਦੇ ਹਾਂ ਢਿੱਲੋ ਹੀ ਦੇਖੋ, ਇੱਕ ਫੋਨ 'ਤੇ ਗੱਲ ਹੋਈ ਉਹਨਾਂ ਨਾਲ, ਅੱਜ ਅਸੀਂ ਭਾਈਆਂ ਤੋਂ ਵੀ ਵੱਧ ਵਰਤਦੇ ਹਾਂ, ਇਹ ਕੁਦਰਤੀ ਹੁੰਦਾ। ਭਾਈ ਵੀਰੇ ਚਲੇ ਗਏ ਨੇ ਅਤੇ ਅੱਜ ਇਹ ਮੇਨ ਬਲੌਗ ਹੈਗਾ, ਜਦੋਂ ਉਹਨਾਂ ਦੇ ਚੈਨਲ 'ਤੇ ਵੀਡੀਓ ਆ ਗਈ ਆਪਾਂ ਤੁਹਾਨੂੰ ਨਾ ਬਿਹਾਈਂਡ ਦਾ ਸੀਨ ਵਿਖਾਵਾਂਗੇ ਵੀ ਕਿਸ ਤਰ੍ਹਾਂ ਦੇ ਸੀਨ ਨੇ, ਕਿਸ ਤਰ੍ਹਾਂ ਸ਼ੂਟਿੰਗ ਹੁੰਦੀ ਹੈ। ਆਪਾਂ ਸਾਰੀਆਂ ਵੀਡੀਓ ਰਿਕਾਰਡ ਕਰੀਆਂ ਨੇ, ਆਪਾਂ ਬਹੁਤ ਜਲਦੀ ਤੁਹਾਨੂੰ ਵੀਡੀਓ ਦਿਖਾਵਾਂਗੇ ਜਦੋਂ ਇਹ ਵੀਡੀਓ ਜਿਹੜਾ ਚੈਨਲ ਦੇ ਉੱਪਰ ਆ ਗਈ। ਚਲੋ ਜੀ ਫਿਰ ਅੱਜ ਦੇ ਵੀਡੀਓ ਦਾ ਐਂਡ ਇੱਥੇ ਕਰਦੇ ਹਾਂ। ਚਲੋ ਜੀ ਅੱਜ ਦੇ ਵਲੌਗ ਦਾ ਐਂਡ ਇੱਥੇ ਕਰਦੇ ਹਾਂ, ਕੱਲ੍ਹ ਨੂੰ ਮਿਲਦੇ ਹਾਂ ਨੈਕਸਟ ਵਲੌਗ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਮੇਰਾ ਵਸਦਾ ਰਹੇ ਪੰਜਾਬ, ਖੁਸ਼ ਰਹੋ, ਆਬਾਦ ਰਹੋ, ਹੱਸਦੇ ਰਹੋ, ਵਸਦੇ ਰਹੋ।